ਖਾਨ ਫਰਮੋਸ਼ਨ ਤੁਹਾਨੂੰ ਪਿਆਰ ਲੈਣਾ ਹੀ ਨਹੀਂ ਆਂਦਾ, ਪਿਆਰ ਲੈਣ ਦਾ ਤਰੀਕਾ ਵਾ। ਮੈਨੂੰ ਕੱਲ ਜਿਹੜਾ 9800 ਮਿਸ ਕਰਕੇ 200 ਮਿਲਿਆ, ਉਹ ਮੈਨੂੰ ਚਾਹੀਦਾ ਹੀ 200 ਸੀ, ਮੈਂ 9800 ਵੱਧ ਮੰਗਿਆ ਸੀ। ਮੈਨੂੰ ਪਤਾ ਨਾ ਪਿਆਰ ਕਿੱਦਾਂ ਲੈਣਾ, ਤੁਹਾਨੂੰ ਸਮਝ ਹੀ ਨਹੀਂ ਆਇਆ। ਮੈਨੂੰ ਅੱਜ ਪਤਾ ਚੱਲਿਆ ਇਹ ਜਿਹੜਾ ਕਹਿੰਦੇ ਸੁਬਹਾ ਸੁਬਹਾ ਟਾਈਮ ਨਾ ਉੱਠੋ, ਅੱਲਾ ਪਾਕ ਰਿਜ਼ਕ ਵੰਡਦਾ ਹੁੰਦਾ। ਤੁਸੀਂ ਲੇਟ ਆਉਂਦੇ ਇੱਥੇ ਤੋਂ ਹੀ, ਟਾਈਮ ਨਾ ਆਓ ਉਹ ਵੀ ਪਾਇਆ ਨਹੀਂ ਤੁਹਾਨੂੰ। ਕੀ ਬਾਤ ਹੈ, ਤੁਸੀਂ ਸਾਡੇ ਨਾਲ ਬਹੁਤ ਪਿਆਰ ਕਰਦੇ ਹੋ। ਮੈਂ ਤਾਂ ਤੂੰ ਭੁੱਲ ਗਿਆ ਫੈਸਲ ਕਿਹੜੀ ਕਿਹੜੀ ਗੱਲ ਹੋਈ। ਸਹੀ ਗੱਲ ਤਾਂ ਜੀ, ਇੱਕ ਸੂਜੀ ਦੇ ਦਿਓ ਤੇ ਪਰਫਿਊਮ ਦੇ ਦਿਓ, ਠੀਕ ਹੈ, ਤੇ ਉਹ ਜਿਹੜੇ ਨਵੀਆਂ ਜਰਸੀਆਂ ਆਈਆਂ ਉਹਨੂੰ ਧੋ ਦੇ ਦਿਓ, ਮੈਂ ਵੇਖਣਾ ਕਿੰਨਾ ਮੇਰੇ ਕੋਲ ਪਿੱਛੇ ਕੀ ਰਹਿ ਜਾਣਾ। ਦੋ ਹੀ ਤੇ ਆਈਆਂ, ਕਿਸੇ ਕੋ ਚੀਜ਼ ਮੰਗੀ ਨਹੀਂ। ਆ ਪਿਆਰ ਇਹੀ ਇਹੀ ਤੇ ਮੇਰੀ ਰਾਸ ਆ, ਤੇ ਮੇਰੇ ਪੱਲੇ ਕੀ ਰਹਿ ਰਾਸ, ਤੇ ਮੇਰੇ ਪੱਲੇ ਕੀ ਰਹਿ। ਫੈਸਲ ਸਾਹਿਬ ਜਿਹੜਾ ਮੈਂ ਪਹਿਲੇ ਸਾਰਾ ਕੁਝ ਦਿੱਤਾ ਉਹ ਭੁੱਲ ਗਿਆ। ਕੀ ਦਿੱਤਾ ਜੀ ਦੱਸੋ ਨਾ ਸਹੀ, ਕੀ ਦਿੱਤਾ ਜੀ? ਪਾਇਲ ਮੇਰੀ ਗੱਲ ਇਸਤੇਮਾਲ ਨਹੀਂ ਕੀਤਾ। ਸੁਣੋ ਮੇਰੀ ਗੱਲ ਸੁਣੋ, ਮੇਰੇ ਕੋ ਕੇਟੂ ਹੁੰਦਾ ਸੀ ਨਾ, ਡੌਗ ਲੈਬਰੇ ਕੇਟੂ ਹੁੰਦਾ ਸੀ ਪਿਛਲੀਆਂ ਸਰਦੀਆਂ ਚ, ਉਹਦੀ ਉਹਦੇ ਲਈ ਨਾ ਮੈਂ ਇੱਕ ਜਰਸੀ ਕਿਤੋਂ ਲੱਭ ਕੇ ਨਾ, ਤੇ ਮੈਂ ਉਹਦੀ ਜਰਸੀ ਪਾਈ ਸੀ, ਉਹਨੂੰ ਜਰਸੀ ਪਾ ਲੈਣਾ ਲੱਤਾਂ ਕਰਕੇ, ਉਹ ਗਵਾਚ ਗਿਆ। ਯਾਰ ਆਸਾਨ ਫਰਾਮੋਸ਼ ਦੀ ਕੀ ਗੱਲ ਕਰਨੀ, ਉਸੇ ਟਾਈਮ ਜਰਸੀ ਇਹ ਆਇਆ ਮੇਰੇ ਕੋਲ, ਮੈਂ ਜਰਸੀ ਇਹਨੂੰ ਨਹੀਂ ਦਿੱਤੀ, ਇਹਦਾ ਮੁੰਡਾ ਪਾਉਂਦਾ ਸੀ ਹੇਲ ਉਹਨੂੰ ਕੁਛ ਮਰਜ਼ੀ ਇਹ ਹੁਣ ਗੁਰਦੇ ਦੇ ਦਾ ਆਪਣੇ ਹੁਣ ਉਹਨਾਂ ਨੇ ਕਿਹਾ ਵੀ ਨਹੀਂ ਤੇ ਉਹ ਜਿਹੜੀ ਕੁੱਤੇ ਵਾਲੀ ਜਰਸੀ ਤੁਸੀਂ ਕੁੱਤੇ ਵਾਲੀ ਨਹੀਂ ਸੀ ਉਹ ਕੇਟੂ ਵਾਲੀ ਸੀ, ਉਹ ਕੁੱਤਾ ਨਾ ਕਹਿ, ਉਹ ਕੇਟੂ ਤੋਂ ਪਹਿਲੇ ਮੇਰੀ ਸੀ, ਸਿਰਫ ਬਰਾਸਤਾ ਕੇਟੂ ਗਈ ਹੈ। ਅੱਛਾ ਚਲੋ ਠੀਕ ਹੈ, ਚਲੋ ਮੈਂ ਪਿਆਰ ਵੇਖਦਾ, ਕਿਲੋ ਸ਼ਾਇਦ ਦਵੋ। ਅੱਛਾ ਇਹ ਮੈਂ ਸਬੂਤ ਦੇਣਾ, ਆਹੋ ਸਬੂਤ ਦੇ ਤਾਜੀ ਦੁਨੀਆ ਵੇਖੋ ਵੀ ਤੁਸੀਂ ਮੇਰੇ ਤੇ ਗਣਾਓ ਕੋਈ ਸਾਨ ਮੇਰੇ ਤੇ ਕੀਤਾ। ਓਏ ਖੁਦਾ ਦਾ ਨਾਂ ਹੁਣ ਤੁਸੀਂ ਝੂਠ ਨਾ ਬੋਲਿਓ ਉਸਤਾਦ ਜੀ, ਤੇ ਰਾਤ ਪਈ ਜਿਹੜੀ ਵੀ ਤੇਰੇ ਤੇ ਬਹੁਤ ਆ ਸਰੀ ਸਾਹਿਬ, ਤੂੰ ਤੇ ਇਹਦਾ ਦੇ ਨਹੀਂ ਦੇ ਸਕਦਾ ਉਸਤਾਦ ਨੇ 9 ਮਹੀਨੇ ਢਿੱਡ ਜਿ ਰੱਖਿਆ ਤੈਨੂੰ। ਮੈਂ ਕਿਹੜਾ ਰੱਖਿਆ ਉਹ ਦਫ਼ਤਰ ਰੱਖਿਆ ਦਫ਼ਤਰ ਉਹ ਪਿਛਲੇ ਦਾ ਹਨ ਨਹੀਂ ਸਾਜੀ, ਉਹ ਮੇਰੇ ਸਾਹਮਣੇ ਵਾਕਿਆ ਤੋ ਇਹ ਮਾਇਆ ਵੇ ਤੂੰ ਹਟ ਜਾ ਹੀਟਰ ਸਰਦੀਆਂ ਚੱਲਦੀ ਵੀ ਉਧਰ ਮੰਗਾਇਆ ਸੀ ਉਹ ਸਾਰਾ, ਮੈਂ ਉਸਤਾਦ ਅੰਦਰ ਬੈਠਾ, ਮੈਂ ਕਿਹਾ ਮੇਰੇ ਪੁੱਤਰ ਬਾਹਰ ਸਰਦੀ ਚ, ਠੀਕ ਆ ਜੀ, ਉਹ ਮੇਰੇ ਮੇਰੇ ਜਿਗਰ ਦਾ ਟੁਕੜਾ ਬਾਹਰ ਸਰਦੀ ਚ ਖਿੱਚ ਪਈ, ਤੇ ਮੈਂ ਇੱਥੇ ਹੀਟਰ, ਮੈਂ ਆਵਾਜ਼ ਦਿੱਤੀ, ਮੈਂ ਕਿਹਾ ਸੂਜੀ ਲੈ ਕੇ ਆਓ। ਉਹਨਾਂ ਨੇ ਸੂਜੀ ਲੈ ਕੇ ਆਉਂਦਾ ਕੁੱਤਾ, ਉਹਨੂੰ ਮੈਂ ਅੱਗੇ ਨਾਲ ਪਾਇਆ, ਮੇਰੀ ਜਾਨ 'ਚ ਜਾਣ ਆਈ, ਕਿਉਂਕਿ ਮੈਂ ਕਿਹਾ ਯਾਰ ਹੁਣ ਮੈਨੂੰ ਲੱਗ ਰਿਹਾ ਜ਼ੁਲਮ ਨਹੀਂ ਹੈਗਾ, ਠੀਕ ਆ ਜੀ। ਉਸ ਤੋਂ ਬਾਅਦ ਸੂਜੀ 'ਤੇ ਮੈਂ ਬੈਠੇ, ਮੈਂ ਸੋਚਿਆ, ਮੈਂ ਕਿਹਾ ਯਾਰ ਫੈਸਲ ਬਾਹਰ ਭਾਵੇਂ ਸਰਦੀ 'ਚ ਹੋਵੇ, ਫਰੀਦ ਭਾਵੇਂ ਸਰਦੀ 'ਚ ਹੋਵੇ, ਅਤੇ ਇਹ ਹੋ ਸਕਦਾ ਅੰਦਰ ਆਉਣ, ਹੈਂ ਹਾਂਜੀ। ਅਤੇ ਮੈਂ ਮੁੰਡੇ ਨੂੰ ਆਵਾਜ਼ ਮਾਰੀ ਅਤੇ ਮੈਂ ਕਿਹਾ ਕੁੰਡੀ ਲਾ ਦੇ ਅੰਦਰੋਂ, ਕਿ ਅਸੀਂ ਠੰਡ 'ਚ ਮਰੀ ਜਾਈਏ ਤੇ ਤੁਸੀਂ ਤੇ ਸੂਜੀ ਅੰਦਰ ਹੀ। ਹੋਰ ਹੋਰ ਇੱਕ ਬਾਪ ਕੀ ਕਰਦਾ, ਕੋਈ ਵੀ ਨਹੀਂ ਇੰਨੀ ਹਮਦਰਦੀ ਕੋਈ ਨਹੀਂ ਕਰਦਾ, ਯਕੀਨ ਕਰ। ਆ ਜਿਹੜਾ ਮੈਨੂੰ ਨਾ ਆ ਲੰਡੇ ਦਾ ਕਮਰ ਜ਼ਮਾਨ ਕਹਿਰਾ ਆ ਨਹੀਂ ਹਟਣ ਡਿਆ, ਨਹੀਂ ਤੇ ਕਸਮੇ ਮੈਂ ਸਾਨ ਦੱਸ ਦਿਆਂ ਨਾ ਇਹਨਾਂ ਨੇ ਕੀ ਕੀ, ਇਹਨਾਂ ਨੇ ਸਾਡੇ ਤੇ ਜ਼ੁਲਮ ਹੀ ਕੀਤੇ ਅੱਜ ਤੱਕ। ਜ਼ੁਲਮ ਨਹੀਂ ਉਹਨਾਂ ਨੇ ਵੱਢ ਵੱਢ ਤੁਹਾਡੇ ਤੋਂ ਲੁਕੋਇਆ ਉਹ ਮੇਰੀ ਪਿਸ਼ੌਰੀ ਚੱਪਲ, ਬਈ ਅੱਗੋਂ ਥੋੜੀ ਜੀ ਐਵੇਂ ਇੰਨੀ ਕੁ ਪਾਟੀ ਅੱਗੋਂ ਤੇ ਉਹਦੇ ਬੱਕਲ ਪੈਣ ਵਾਲੇ ਤੇ ਉਹ ਵਧਰੀ ਇੱਕ ਵਧਰ ਹੈਗੀ ਸੀ, ਇੱਕ ਵਧਰ ਲੱਥ ਕੇ ਡਿੱਗ ਪਈ ਸੀ, ਨਵੀਂ ਮੈਂ ਫੜਾਈ ਇਹਨੂੰ ਦੱਬ ਕੇ ਮਰ ਜਾ, ਹੋਰ ਕੀ ਦੇ ਦੇਣ ਹੁਣ ਤੈਨੂੰ, ਨਵੀਂ ਨਵੀਂ ਲਿਸ਼ਕਾ ਮਾਰਦੀ। ਓਏ ਉਹ ਤੂੰ ਮੈਨੂੰ ਦੱਸਿਆ ਹੀ ਨਹੀਂ, ਦੱਸਿਆ ਨਹੀਂ ਤੂੰ ਮੈਨੂੰ, ਉਹ ਇੱਕ ਪੈਰ ਸੀ ਤੇ ਇੱਕ ਪੈਰ, ਇੱਕ ਮਿਸਾਲ 10,000 ਦੀ ਜੁੱਤੀ, ਇੱਕ ਪੈਰ ਕਿੰਨੇ ਦਾ ਹੋਇਆ ਜੀ? 5,000 ਰੁਪਏ ਦਾ। ਤੁਸੀਂ ਸਾਨ ਫਰਾਮੋਸ਼ ਹਾਂ, ਇੱਕ ਪੈਰ ਤੇ ਪਾ ਕੇ ਫਿਰ ਉਹ ਪਾਇਆ ਮੈਂ ਇੱਕ ਪੈਰ ਦੀ ਤਸਵੀਰਾਂ ਖਿੱਚ ਕੇ ਲੋਕਾਂ ਨੂੰ ਸੈਂਡ ਕਰਦਾ, ਸੱਜੀ ਸਾਈਡ ਤੇ ਉੱਤੇ ਤੇ ਪਿਸ਼ੌਰੀ ਬਣ। ਸਾਜੀ ਤੁਸੀਂ ਸਾਡੇ ਸਾਡੀਆਂ ਖਿਦਮਤਾਂ ਭੁੱਲ ਗਏ ਜੇ, ਅਸੀਂ ਮੈਂ ਤੁਹਾਨੂੰ ਜਦੋਂ ਤੁਸੀਂ ਬਿਮਾਰ ਸੀ ਹੋ
ਮੈਂ ਆਪ ਆਪ ਮੂੰਹ ਤੇ ਬੈਠੇ ਨੇ ਉਸਤਾਦ ਜੀ, ਮੈਂ ਕੋਲ ਇਹਨਾਂ ਦੇ ਬਹਿ ਕੇ ਕਾਹਵੇ ਦਾ ਘੁੱਟ ਲਾਇਆ, ਸਿਰਫ ਇਹਨਾਂ ਨੇ ਕਾਹਵਾ ਜਿਹੜਾ ਬਾਕੀ ਸਾਰਾ ਪੀਤਾ। ਮੇਰਾ ਲਓ ਜੀ, ਮੈਂ ਰੋਟੀ ਖਾ ਰਿਹਾ ਆ, ਹੁਣ ਨਾ ਮੰਨੇ ਤੇ ਫਿਰ ਮੁਨਾਫਕਤ ਦਾ ਲੈਵਲ ਚੈੱਕ ਕਰੋ। ਵੀ ਚਾਰ ਰੋਟੀਆਂ ਸੀ, ਮੈਂ ਦੋ ਖਾਧੀਆਂ, ਫਿਰ ਮੈਂ ਕਿਹਾ ਯਾਰ ਮੈਨੂੰ ਹੋਰ, ਮੈਂ ਅੱਧੀ ਹੋਰ ਖਾਧੀ, ਅੱਧੀ ਹੋਰ ਖਾਧੀ, ਮੈਂ ਇੱਥੇ ਤੱਕ ਤੁਰਨ ਗਿਆ। ਬਾਕੀ ਇੱਕ ਰੋਟੀ ਸਾ ਲੈਣ, ਨੰਗੀ ਨਹੀਂ ਮੈਨੂੰ, ਮੈਂ ਕਿਹਾ ਮੇਰਾ ਪੁੱਤਰ, ਮੈਂ ਇਹਨੂੰ ਕਿਹਾ, ਮੈਂ ਕਿਹਾ ਫ੍ਰੀ ਤੂੰ ਖਾ, ਹੋਏ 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 ਹੋਰ ਕੀ ਕਰਾਂ ਮੈਂ। ਕੱਲ ਮੈਂ ਗਿਆ ਭਾਂਏ ਦੇ ਕਮਰੇ 'ਚ, ਇਹ ਇਹ ਕਦੋਂ ਦੱਸਣ ਦੇ? ਫਟਾਫਟ ਕਲੋਥ ਕਰ ਯਾਰ, ਮੈਂ ਕਿਹਾ ਅੰਦਰ ਆਏਗਾ ਦੇਖ ਕੇ ਦੁੱਖ ਹੋਏਗਾ। ਹਾਂਜੀ ਵੇਖੋ, ਜਦੋਂ ਮੈਂ ਸ਼ਗਿਰਦ ਹੋਇਆ ਸੀ ਨਾ ਤੁਹਾਡੇ, ਤੁਹਾਨੂੰ ਯਾਦ ਹੋਏਗਾ, ਲਓ ਜੀ ਪੂਰਾ ਇਲਾਕਾ ਵੇਖਣ ਡਿਆ ਸੀ, ਮੈਂ ਪੂਰੀ ਪਾਈਆ ਮਠਿਆਈ ਲਿਆ ਕੇ ਤੇ ਮੈਂ ਇਹਨਾਂ ਦੇ ਕੋਲ ਰੱਖੀ। ਇਹ ਛੱਡ ਦੇ, ਸ਼ਗਿਰਦ ਫਿਰ ਮੈਂ ਹੋਇਆ ਸੀ ਫਰੀਦ। ਅੱਛਾ ਜੀ, ਯਕੀਨ ਕਰ ਉਸਤਾਦ ਨੇ ਆ ਗਾਨਾ ਜਦੋਂ ਬਣਵਾਇਆ ਨਾ ਉਸਤਾਦ ਜੀ ਕੋ, ਪੂਰੇ ਆਪਣੇ ਇਲਾਕੇ ਦੀ ਦਾਵਤ ਕੀਤੀ ਸੀ, ਟੈਂਟ ਲਵਾਏ ਸੀ ਕਨੋਪੀ ਦੇ ਵਿੱਚ ਸਾਰੇ। ਉਸਤਾਦ ਜੀ ਨਾ, ਇਹ ਚੀਜ਼ ਇਹਦੇ 'ਚ ਕਾਹਦਾ ਚੀਜ਼ ਆ, ਇਹ ਮਜ਼ਾਕ ਕਰਨ ਡਿਆ ਮੈਂ। ਸੱਤ ਇਸ ਕਰਕੇ ਲੇਟ ਹੁੰਦਾ ਕਿ ਆਟੇ ਵਾਲੀ ਲਾਈਨ 'ਚ ਲੱਗਾ ਹੁੰਦਾ, ਠੀਕ ਆ। ਸੱਤ ਦੇਗਾ ਬਰਿਆਨੀ ਦੀਆਂ ਸੀਗੀਆਂ, ਕਹਿੰਦਾ ਸਿਰਫ ਸਵੇਰੇ ਇਸ ਤੋਂ ਲੇਟ ਹੁੰਦਾ ਕਿ ਆਟੇ ਦੀ ਲਾਈਨ 'ਚ ਲੱਗਾ ਹੁੰਦਾ, ਤੇ ਗੱਲ ਵੱਡੀ ਸੁਣਾਏਗਾ। ਨਹੀਂ ਨਹੀਂ ਉਸਤਾਦ ਜੀ, ਤੁਸੀਂ ਵਾਕਈ ਏਦਾਂ ਹੀ ਸ਼ਗਿਰਦ ਹੋਇਆ ਸੀ? ਇਹ ਜਦੋਂ ਮੇਰਾ ਸ਼ਗਿਰਦ ਹੋਇਆ ਨਾ, ਉਹ ਪੁੱਛੀ ਗਵਾਹ ਨੇ ਉਸਤਾਦ ਨੂੰ ਇੱਕ ਸੂਟ, ਕਸਮ ਵਾਲੀ ਗੱਲ ਹੈ ਬੋਸਕੀ ਦਾ, ਠੀਕ ਹੈ। ਜੁੱਤੀ ਸੀ ਨਾਲ ਫੀਡਰ ਸੀਗੇ, ਠੀਕ ਹੈ। ਕੀ ਸੀ ਉਹ ਫੀਡਰ ਸੀਗੇ ਉਹਦੇ ਉਸਤਾਦ ਜੀ, ਕਿ ਉਹ ਇਹ ਹੁਣ ਸਾਡੇ ਹੁੰਦੇ ਸੀ ਨਾ, ਨੌ ਮਲੂਦ ਬੱਚੇ ਦਾ ਸ਼ਗਿਰਦ ਹੋਇਆ। ਕਰੀਬ ਮੇਰੀ ਗੱਲ ਸੁਣ, ਉਸ ਤੋਂ ਬਾਅਦ ਫ੍ਰੀ ਮੇਰੀ ਗੱਲ ਸੁਣੋ, ਇੱਕ ਮਿੰਟ ਹੋਏ, ਮੇਰੀ ਗੱਲ ਪੂਰੀ ਹੋ ਜਾਂਦਾ। ਤੁਸੀਂ ਸ਼ਗਿਰਦ ਹੋਏ ਨਾ, ਅੱਧਾ ਅੱਧਾ ਘੰਟਾ ਧਮਾਲ ਪਾ ਕੇ ਭੋਰਾ ਚੋਲ ਇਹਨਾਂ ਨੂੰ ਦਰਬਾਰ ਤੋਂ ਉਦੋਂ ਮਿਲਦੇ ਹੁੰਦੇ ਸੀ, ਤੁਸੀਂ ਸ਼ੁਕਰ ਕਰੋ ਜਾਏ ਆ ਗਏ। ਅੱਲਾ ਦੀ ਕਸਮ ਹੈ, ਮੇਰੇ ਨਾਲ ਨਾ ਮੇਰਾ ਮੂੰਹ ਨਾ ਖਲਵਾਈ। ਮੇਰੀ ਅੰਮੀ ਪਤਾ ਕੀ ਕਹਿੰਦੇ ਨੇ, ਕਿ ਮੇਰਾ ਪੁੱਤਰ ਜਿਹੜਾ ਫੈਸਲ ਹੈ, ਉਹਦਾ ਉਸਤਾਦ ਕਿੱਡਾ ਖੁਸ਼ ਨਸੀਬ ਹੈ ਕਿ ਉਹਦਾ ਉਸਤਾਦ ਹੈ। ਚੰਗਾ ਭਲਾ ਮੇਰਾ ਪੁੱਤਰ ਫਿਰਦਾ ਹੁੰਦਾ ਸੀ, ਸੋਹਣਾ ਸੁਨੱਖਾ, ਕਦੀ ਟੈਨਸ਼ਨ ਚ ਨਹੀਂ ਸੀ। ਹਾਏ ਕਿਹੜੇ ਸ਼ਗਿਰਦ ਕਰ ਲਏ ਭੁੱਲ ਜਾਓ ਤੇਰਾ ਨਾਂ ਲੈ ਲੈ ਕੇ ਮੇਰੀ ਮਾਂ ਤੈਨੂੰ ਦੁਆਵਾਂ ਦਿੰਦੀ ਆ ਬੱਦ। ਅੱਛਾ ਅਸੀਂ ਉਹ ਭੁੱਲ ਗਏ ਵਕਤ, ਵੀ ਅਸੀਂ ਵਾਸ਼ਰੂਮ ਤੱਕ ਸਾਫ਼ ਕਰਦੇ ਨੇ ਤੁਹਾਡੇ। ਪਲੀਜ਼ ਯਾਰ ਇਮੋਸ਼ਨਲ ਨਾ ਕਰ। ਮੈਂ ਆਪਣੀ ਲਾਈਫ 'ਚ ਮੈਂ ਕਿੰਨੀ ਵਾਰੀ ਮੈਂ ਵਾਸ਼ਰੂਮ ਧੋਤਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਔਰ ਮੈਂ ਇਹਨਾਂ ਨੂੰ ਘੁੱਟਦਾ ਘੁੱਟਦਾ ਮੈਂ ਅਕਸਰ ਇਹਨਾਂ ਦੀ ਲੱਤ ਤੇ ਪਿੰਨੀ ਦੇ ਸਿਰ ਰੱਖ ਕੇ ਸੌਂ ਜਾਂਦਾ। ਵਾਸ਼ਰੂਮ ਧੋਂਦਾ ਦੱਸ ਯਾਰ ਉਸਤਾਦ, ਜਦੋਂ ਬਿਮਾਰ ਹੋਏ ਨੇ ਹਸਪਤਾਲ, ਆਹੋ ਅਸੀਂ ਲੈ ਕੇ ਗਏ ਆ ਬਕਾਇਦਾ ਤੌਰ ਤੇ ਟੁੱਟੇ ਸਟ੍ਰੈਚਰ ਤੇ। ਆਹੋ ਆਹੋ, ਇਹਨੂੰ ਟੁੱਟੇ ਸਟ੍ਰੈਚਰ ਤੇ ਇੱਕ ਪਾਸੇ ਤੋਂ ਚੁੱਕਿਆ ਸੀ, ਤੂੰ ਗਿਆ ਸੀ ਕਿੰਨੇ ਇੱਕ ਡਿੱਗ ਪਣਾ, ਫਿਰ ਰਾਜ ਡਿੱਗ ਵੀ ਪਏ ਸੀ। ਹਾਂ ਸਾਹ ਜੀ, ਜਦੋਂ ਤੁਸੀਂ ਮੈਨੂੰ ਕਿਹਾ ਸੀ ਧੋ ਦੇ ਤੇ ਤੁਸੀਂ ਭੁੱਲ ਗਏ ਉਸਤਾਦ ਦੇ ਅਹਿਸਾਨ ਸਾਰੇ। ਓਏ ਯਾਰ ਮੈਂ ਸ਼ੁਗਰ ਬਿਮਾਰ ਹੋ ਗਿਆ, ਫੈਸਲ ਭਾਈ ਬਿਮਾਰ, ਤਬੀਅਤ ਖਰਾਬ ਸੀ, ਭਾਈ ਨੇ ਫੋਨ ਕਰਕੇ ਪੁੱਛਿਆ ਤਬੀਅਤ ਖਰਾਬ, ਉਹਨੇ ਕਿਹਾ ਹਾਂਜੀ। ਭਾਈ ਨੇ ਉਸੇ ਟਾਈਮ ਕਿਹਾ ਕਿ ਫਿਕਰ ਨਹੀਂ ਕਰਨੀ, ਜਲਦੀ ਦਫ਼ਤਰ ਪਹੁੰਚ, ਤਿੰਨ ਸ਼ੋਅ ਕਰਨੀਆਂ।
ਥੋੜੇ ਅਰਸੇ ਦੇ ਵਿੱਚ ਮੈਂ ਆਪਣੇ ਉਸਤਾਦ ਮੁਹਤਰਮ ਦੀ ਤਾਜਪੋਸ਼ੀ ਕਰਨੀ ਆ। ਅੱਲਾ ਜਾਣਦਾ, ਅੱਲਾ ਜਾਣਦਾ ਮੇਰਾ, ਅੱਲਾ ਜਾਣਦਾ ਇੰਜ ਦੀ ਤਾਜਪੋਸ਼ੀ। ਤੂੰ ਇਸੇ ਤੋਂ, ਤੂੰ ਬਹੁਤ ਸਾਰੇ ਲੋਕਾਂ ਚ ਮਸ਼ਹੂਰ ਹੀ ਇਸੇ ਤੋਂ ਆ ਕਿ ਤੂੰ ਉਸਤਾਦ ਦੀ ਤਾਜਪੋਸ਼ੀ ਕਰ। ਆਦਤ ਚੰਗੀ ਨੀ ਹੁੰਦੀ, ਪਤਾ ਕੀ ਤਾਜਪੋਸ਼ੀ ਨੀ ਕਰਨੀ ਚਾਹੀਦੀ। ਸਹੀ ਬਾਤ, ਮਿਹਨਤ ਕਰ ਬੰਦਾ, ਉਹ ਬੰਦਾ ਅੰਦਰੋਂ ਮੁਨਾਫਕ ਹੁੰਦਾ ਜਿਹੜਾ ਮਾਲਕ ਦੀ ਤਾਜਪੋਸ਼ੀ ਕਰਦਾ। ਮਿਹਨਤ ਕਰੋ ਨਾ, ਮਿਹਨਤ ਕਰੋ ਤਾਜਪੋਸ਼ੀ, ਇਹਨਾਂ ਨੇ ਕੁਛ ਤਾਜਪੋਸ਼ੀ ਕਰ ਕਰਕੇ ਸਭ ਤੋਂ ਲੇਟ ਆਉਂਦਾ। ਕੋਸ਼ਿਸ਼ ਜਿੰਨੀ ਮਰਜ਼ੀ ਵੱਡੀ ਹੋਈ ਹੁੰਦੀ ਤਾਸ਼ ਦੇ ਤਲੇ ਹੀ। ਲੇਕਿਨ ਉਸਤਾਦ ਜੀ, ਮੈਂ ਪੂਰਾ ਫੈਸਲਾ ਬਾਅਦ ਸਾਰਾ ਮੀਡੀਆ ਆਏਗਾ, ਟੋਟਲ ਮੀਡੀਆ ਆਏਗਾ, ਠੀਕ ਹੈ ਨਾ। ਸੋਨੇ ਦਾ ਤਾਜ 10 ਤੋਲੇ ਦਾ ਬਣਵਾਇਆ ਮੈਂ, ਠੀਕ ਹੈ ਬੂਆ ਤੇਰਾ ਲੱਕੜ ਦਾ ਵਾ, ਸੋਨੇ ਦਾ ਤਾਜ ਤੂੰ ਬਣਵਾ ਲੈਣਾ। ਇੰਜ ਤੇ ਦਿਲ ਵੀ ਪਿੱਤਲ ਦਾ ਵਾ। ਹਾਏ ਹਾਏ ਕਿਆ ਤੂੰ ਤੇ ਮੇਰਾ ਕਰ ਕਰਨੇ। ਅੱਛਾ 2 ਲੱਖ ਰੁਪਏ ਦਾ ਤੋਲਾ ਸੋਨਾ ਵਾ, ਕਿੰਨੇ ਤੋਲੇ ਦਾ? 10 ਤੋਲੇ ਦਾ। 20 ਲੱਖ ਰੁਪਏ ਦਾ ਤਾਜ? ਕਰੋੜ ਰੁਪਈਆ ਵੀ ਉਸਤਾਦ ਜੀ ਮੇਰੇ ਉਸਤਾਦ ਤੋਂ ਵੱਧ ਨਹੀਂ ਹੈ। ਕਰੋੜ ਰੁਪਈਆ ਮੈਂ ਆਪਣੇ ਸਿਰਫ ਉਸਤਾਦ ਤੋਂ ਵੱਧ ਯਾਰ ਵੱਧ ਤਾਂ ਨਹੀਂ ਹੈ, ਲੇਕਿਨ ਤੇਰੇ ਕੋਲ ਵੀ ਤਾਂ ਨਹੀਂ ਨਾ ਹੈ।